ਆਂਦਾ ਚਮ ਵੀ ਇੱਕ ਹੈ ਤੇ ਖੂਨ ਵੀ ਇੱਕ ਹੈ, ਰੰਗ ਨੇ ਵੱਖਰੇ ਰੂਹ ਵੀ ਇੱਕ ਹੈ। ਨੀਵੇਂ ਨੂੰ ਮਾੜਾ ਬੋਲਦਾ ਗਾਲ ਉਹ ਵੀ ਕੱਢ ਸਕਦਾ, ਜਨੂਨ ਵੀ ਇੱਕ ਹੈ। ਉਹ ਕੁਝ ਵਕਤ ਗੁਜ਼ਾਰੀ ਪੱਟੇ ਨੇ ਇਸ਼ਕ ਕਰਨਾ ਤੇ ਫਿਰ ਛੱਡ ਦੇਣਾ, ਬਸ ਇਹੀ ਨੇ ਲੋਚਦੇ। ਪਿਆਰ ਦਾ ਝਾਂਸਾ ਦੇ ਕੇ ਤਨ ਨੂੰ ਮਿੱਟੀ ਕਰਨ ਵਾਲੇ ਉਹ ਆਖਰ ਤੇ ਗੱਲ ਜਾਤ ਤੇ ਮੁਕਾ ਦਿੰਦੇ ਹੋ। ਅਥੂ ਹੈ ਤੁਹਾਡੀ ਸੋਚ ਤੇ। ਚਲੋ ਇੱਕ ਟਰਾਈ ਹੋਰ ਸਹੀ। ਓ ਖਾਵੇ ਸਾਰਾ ਕਿੰਨਾ ਸ਼ਹਿਰ ਸੋ ਜੱਟ ਦੀ, ਓ ਲੁੱਟੇਂਗੀ ਨਜ਼ਾਰੇ ਜਾ ਹੋ ਜੱਟ ਦੀ, ਓ ਡੱਬਾਂ ਵਿੱਚ ਫਿਰ ਛੱਡਣ ਦਾ ਬਹਾਨਾ ਲੱਭ ਹੀ ਲਿਆ ਹੈ। ਪਹਿਲਾਂ ਕਿਹੜਾ ਮੇਰੀ ਜ਼ਿੰਦਗੀ ਘੱਟ ਰੋਲੀ ਸੀ ਜਿਹੜਾ ਹੋਰ ਤੂੰ ਰੋਲੀ ਆ। ਤੈਨੂੰ ਆਖਿਆ ਸੀ ਕਿ ਮੇਰੀ ਕਹਾਣੀ ਬੜੀ ਅਜੀਬ ਆ, ਮੋੜ ਗਿਆ ਨਾ ਮੂੰਹ ਜਦੋਂ ਦੀ ਮੇਰੀ ਜ਼ਿੰਦਗੀ ਦੀ ਕਿਤਾਬ ਤੂੰ ਫਰੋਲੀ ਆ। ਅੱਜ ਕਿਵੇਂ ਕੋਈ ਮੇਰੇ ਨਾਲ ਚੱਲੂ, ਮੈਂ ਸਭ ਛੱਡ ਉਹਨੂੰ ਸੀ ਅਪਣਾਇਆ। ਮੈਥੋਂ ਰੱਬ ਵੀ ਰੁੱਸਿਆ ਬੈਠਾ ਏ, ਉਹਦੀ ਥਾਂ ਮੈਂ ਉਹਨੂੰ ਚਾਹਿਆ। ਦੋ ਸ਼ਹਿਰਾਂ ਤੋਂ ਮੈਨੂੰ ਸਖ਼ਤ ਨਫ਼ਰਤ ਹੈ ਬਾਦਸ਼ਾਹ, ਇੱਕ ਤਾਂ ਜਿੱਥੇ ਉਹ ਜੰਮਿਆ ਤੇ ਦੂਜਾ ਕਮਬਖ਼ਤ ਜਿੱਥੇ ਉਹ ਵਿਆਹਿਆ। ਤੇਰੇ ਵਰਾਗ ਚ ਖੱਪਿਆ ਹੋਇਆ ਬਣ ਗਿਆ ਦੇਖ ਲਖਾਰੀ, ਰੱਬ ਦੇ ਦਰਵਾਜ਼ੇ ਕਿਉਂ ਬੰਦ ਨੇ ਦੱਸੋ ਮੇਰੀ ਵਾਰੀ। ਉਹ ਪੁੱਛਦਾ ਏ ਤੁਸੀਂ ਕੀ ਕਰ ਸਕਨੇ ਮੇਰੇ ਲਈ, ਉਹ ਜੇ ਤੇਰੇ ਲਈ ਕੁਝ ਕਰਨਾ ਹੀ ਹੁੰਦਾ ਤਾਂ ਹੁਣ ਤਾਂ ਹੀ ਕਰ ਨਾ ਜਾਂਦੇ। ਤੈਨੂੰ ਹਰਾਉਣਾ ਸੀ ਤੇਰੇ ਤੋਂ ਇਸ ਲਈ ਤਾਂ ਜਿੱਤੇ ਆ, ਜੇ ਤੈਨੂੰ ਜਿਤਾਉਣਾ ਹੁੰਦਾ ਤਾਂ ਕਮਲਿਆ ਤੇ ਇੱਥੋਂ ਹਰ ਨਾ ਜਾਂਦੇ। ਤੂੰ ਸਾਨੂੰ ਪਿਆਰ ਕਰਦਾ, ਇਸ ਗੱਲ ਦੇ ਝਾਂਸੇ ਦਿਨਾ ਫਿਰਨਾ ਸਾਨੂੰ। ਕਮਬਖ਼ਤ ਜੇ ਤੂੰ ਪਿਆਰ ਹੀ ਕਰਦਾ ਹੁੰਦਾ ਤਾਂ ਮੀਆਂ ਹੁਣ ਤਾਂ ਅਸੀਂ ਮਰ ਨਾ ਜਾਂਦੇ। ਹਮ ਕਹਤੇ ਹੀ ਨਹੀਂ ਬਸ ਹਮੇ ਸਭ ਪਤਾ ਹੈ, ਪਰ ਤੁਮ ਕਿਸਸੇ ਛੁਪ ਛੁਪ ਕਰ ਮੁਲਾਕਾਤੇ ਕਰਤੇ ਹੋ। Literally you want to post it, so if you already know there is somebody in your life that is true love, hai na, par je thode de naal thod kuch din gal nahi hundi ta tusi ki karde, apni waqt guzari layi kise teeje bande nu na chunya karo, cuz the main thing is that thoda kuch nahi janda ode vich, par jehda teeja banda hunda na ho sakda yaar bhi oh bahut zyada tuttya hove te tusi ohdi life de vich odon ohde naal gal karna start karde ha jadon ohnu kise di bahut zyada lod hundi hai na, but after few days few months hai na ਜਦੋਂ ਉਹ ਬੰਦੇ ਨੂੰ ਪਤਾ ਲੱਗਦਾ ਆ ਕਿ ਆ ਇਹਦੀ ਲਾਈਫ ਤਾਂ ਆਲਰੇਡੀ ਕੋਈ ਨਾ ਕੋਈ ਹੈਗਾ ਹੈ ਨਾ, ਬਰੂ ਬੰਦਾ ਬਹੁਤ ਟੁੱਟਦਾ। ਟੂ ਬੀ ਓਨੈਸਟ, ਕਿਸੇ ਦੇ ਹਾਸੇ ਦੀ ਵਜ੍ਹਾ ਜੀ ਸਾਧ ਕੇ ਬਣੋ ਹੈ ਨਾ, ਪਰ ਕਿਸੇ ਦੀ ਰੋਣ ਦੀ ਵਜ੍ਹਾ ਨਾ ਬਣਿਓ। ਬੰਦਾ ਮਾਫ਼ ਕਰ ਦਿੰਦਾ ਜਾਣ, ਪਰ ਜਦੋਂ ਰੱਬ ਮੂਹਰੇ ਰੋਂਦਾ ਨਾ ਉਦੋਂ ਡਿੱਗੇ ਉਹ ਰੱਬ ਮੂਹਰੇ ਅੱਥਰੂ, ਰੱਬ ਕਦੇ ਮਾਫ਼ ਨਹੀਂ ਕਰਦਾ। ਸੋ ਕੇਅਰਫੁਲ, ਅਤੇ ਸਾਰਾ ਕੁਛ ਪਹਿਲਾਂ ਹੀ ਕਲੀਅਰ ਕਰਕੇ ਚੱਲਿਆ ਕਰੋ।